ਕਾਫੀ ਵੀਰੇ ਪਰੇਸ਼ਾਨ ਹੋ ਜਾਂਦੇ ਨੇ ਕਿਉਂਕਿ ਐਕਸਰਸਾਈਜ਼ ਦੇ ਦੌਰਾਨ ਜਾਂ ਨਾਰਮਲ ਲਾਈਫ ਦੇ ਵਿੱਚ ਆਪਣੀ ਕੋਈ ਮੂਵਮੈਂਟ ਕਰਦੇ ਨੇ ਤੇ ਉਹਦੇ ਵਿੱਚ ਉਹਨਾਂ ਦੀ ਜੋੜਾਂ ਦੇ ਵਿੱਚੋਂ ਆਵਾਜ਼ ਹੁੰਦੀ ਹੈ, ਜਿਸ ਤਰ੍ਹਾਂ ਇਸ ਹੱਡੀ ਦੇ ਵਿੱਚ। ਠੀਕ ਹੈ, ਅਸਲ 'ਚ ਰੀਜ਼ਨ ਇਹ ਹੈ ਕਿ ਇਹ ਇੱਕ ਹੱਡੀ ਤੇ ਦੂਜੀ ਹੱਡੀ ਦੇ ਦਰਮਿਆਨ ਇੱਕ ਲਿਕੁਇਡ ਹੁੰਦਾ, ਉਹਨੂੰ ਕਹਿੰਦੇ ਸਾਈਨੋਮੀਅਲ ਬੱਸਾ। ਉਹਦਾ ਕੰਮ ਇਹ ਕਿ ਇਹ ਜੋੜਾਂ ਨੂੰ ਆਪਸ 'ਚ ਜੁੜਨ ਤੋਂ ਬਚਾਉਣਾ ਜਾਂ ਇੱਕ ਦੂਜੇ ਨੂੰ ਲਹਿਦਾ ਹੋਣ ਤੋਂ ਬਚਾਉਣਾ। ਤੇ ਇਹ ਨੋਰਮਲ ਆ, ਕੋਈ ਇਸ਼ੂ ਨਹੀਂ। ਅਗਰ ਕੋਈ ਮੂਵਮੈਂਟ ਕਰਦੇ ਦੌਰਾਨ ਜੋੜਾਂ ਦੀ ਆਵਾਜ਼ ਦੇ ਨਾਲ ਤੁਹਾਡੇ ਪੇਨ ਵੀ ਹੁੰਦੀ ਹੈ ਤੇ ਫਿਰ ਇਹ ਇੱਕ ਸੀਰੀਅਸ ਮਸਲਾ, ਤੁਸੀਂ ਕਿਸੇ ਡਾਕਟਰ ਨਾਲ ਰਾਬਤਾ ਕਰ ਸਕਦੇ ਜੇ ਪੱਠਿਆਂ ਦਾ ਖਿਚਾਅ ਹੋ ਜਾਂਦਾ। ਹੈਲਦੀ ਲਾਈਫਸਟਾਈਲ ਵਾਸਤੇ ਬਹੁਤ ਜ਼ਰੂਰੀ ਹੈ ਕਿ ਤੁਸੀਂ ਇੱਕ ਬੈਲੈਂਸ ਔਰ ਪ੍ਰੋਪਰ ਡਾਈਟ ਖਾਵੋ ਤੇ ਡਾਈਟ ਪਲਾਨ ਲੈਣ ਵਾਸਤੇ ਤੁਸੀਂ ਥੱਲੇ ਦਿੱਤੇ ਗਏ WhatsApp ਨੰਬਰ ਤੇ ਰਾਬਤਾ ਕਰ ਸਕਦੇ ਜੀ। ਓਕੇ, ਅੱਲਾ ਹਾਫਿਜ਼।